कि तुसी ठीक समझो, क्योंकि बहुत सारे साथी कवर अप हो गए जी। आप सिस्टमैटिक तरीके नाल कर ली, एक पासे हो जाओ, थोड़ा आई कॉन्टेक्ट हो जाए, गल ठीक रह जाती है। कर सकते हैं थोड़ा बहुत अकोमोडेट के साथ। आज एक बहुत ही मुश्किल भरे समय दे विच जदों पंजाब दा बहुत वड्डा हिस्सा हड़ती चपेट च आया है, उस समय आपां मिल रहे हैं। जिम्मेवारी मैनूं मिली पंजाब बीजेपी की नुमाइंदगी करन वास्ते, उस समय ते मिली जदों पंजाब दे उत्ते एक बड़ी भारी नैचुरल कैलमिटी, प्राकृतिक आपदा दा सामना पंजाब नूं उसे समय करना पै रहा है। कोई होर गल ना करके मैं सब तो पहला आ गल करनी चाहूंगा भी नैचुरल कैलमिटी या प्राकृतिक आपदा तो आपां समझ सकते हैं, कोई नहीं रोक सकता, रब दी माया है, कदों मीह पैना है, किस तरह उहदा किन्ने मिकदार च पैना है, किन्ना, हर साल मानसून आती है, कदे मानसून घट जाती है, कदे मानसून वध जाती है, कदे नुकसान ज्यादा कदे घट होता है। बट एक गल तय है कि पंजाब दा तां खास तौर ते सारे दुनिया दा अर्थचारा ते पंजाब दा, क्योंकि एक खेती प्रधान सूबा है, उहदा तां सारा ही दारमदार इस मानसून दे उत्ते निर्भर होता है। मानसून दे रंग नाल चपेट भी लगती है, पर मानसून उड़ीकदे आ कि जिवें मैं टिकी जांदा जिवें मीह नूं उड़ीकदा मैं, जो हड़ दा नुकसान होया उस गल नूं असीं समझदे हां। अज मेरा सवाल जेड़ा है, जेड़ा मैं 8 तरीक तो 9 तरीक तो बार बार दोहरा रहा, अज पंजाब जवाब चाहता है मैन मेड डिजास्टर का। सरकार की नलायकी, आई एम सॉरी फॉर यूजिंग दिस वर्ड, आज जेड़ा मैं वर्ड इस्तेमाल कर रहा हूं, कोई है नहीं, अलगर्जी, अनदेखी, अपने होर रुझेवे, लैक ऑफ जिहड़ी उन्हां दी प्रायोरिटीज हैगियां, किते होर उन्हां दी प्रायोरिटी सरकार दियां होर पासे है, जिस करके आ जिहड़ा नुकसान अज पंजाब दा हो रहा तुहाडे सामने है। अपने तां जलंधर दे अंदर भी आप कोशिश आ, जलंधर दा भी चपेट च है, शाहकोट दरवाजे ते खड़ा है, ओह जिहड़ा होया उहदे विच बहुत वड्डी भागीदारी आम आदमी पार्टी सरकार दी है। उहदे जवाब मैं कोई राजनीतिक मसले नूं लैके जस्ट क्रिटिसिज्म फॉर द सेक ऑफ क्रिटिसिज्म नहीं कर रहा, प्लीज मैं सारे नूं मैं बेनती करूंगा ज्यादा लंबा नहीं करना, 10 मिनट का अगर शांति का वरदान दे दो प्लीज। मैं सब तो पहला ध्यान दवाना चाहना गवर्नमेंट ऑफ इंडिया, मिनिस्ट्री ऑफ अर्थ साइंसेस, इंडिया मीटरोलॉजिकल डिपार्टमेंट प्रेस रिलीज, कोई मेरे कोई अड कोई महकमा नहीं है, कोई इंटेलिजेंस विंग नहीं पार्टी का, मैं तो जी पब्लिक डोमेन के अंदर जी हरेक इनफॉरमेशन है, तो सब तो पहला जो डिपार्टमेंट है सारी स्टेट्स की गवर्नमेंट भेजता है, जो फ्लड कंट्रोल आ दें, 4 जुलाई 2023 4 जुलाई का उन्हों का है, दिस इज सिग्निफिकेंट वैदर फीचर्स फोरकास्ट एंड वार्निंग ड्यूरिंग द नैक्सट 5 डेज। अड अड कैटेगरीज एगिया, एक कैटेगरी हैवी टू वेरी हैवी रेनफॉल्स, पंजाब एंड हरियाणा ड्यूरिंग 6 to 8 आ, कोई मतलब तुसी कोई भी मीटरोलॉजिकल डिपार्टमेंट की साइट तो कर सकते हो, तो खास दिस इज नॉट अ प्रिविलेज इनफॉरमेशन। हां उन्होंने 4 तरीक नूं आगाह करता सी हिंदुस्तान नूं,
ਆਡਾ ਡੇਰੀਆਂ ਜਿਹੜਾ ਆਪਣੇ ਵਾਲੇ ਪਾਸੇ ਨਾਰਥ ਈਸਟ ਦੇ ਵਿੱਚ ਇਹਨਾਂ ਨੇ ਆਪਾਂ ਨੂੰ ਕੀਤਾ ਸੀ, ਸੋਰੀ ਨਾਰਥਨ ਰੀਜਨ ਦੇ ਅੰਦਰ ਵੈਸਟ ਰੀਜਨ ਦੇ ਅੰਦਰ ਕੀਤਾ ਸੀ। ਉਹਦੇ ਬਾਅਦ ਉਹਨਾਂ ਨੇ ਕਈ ਮੇਰੇ ਵਰਗੇ ਜਿਹੜੇ ਅਨਪੜ੍ਹ ਬੈਠੇ ਆ ਵੀ ਸ਼ਾਇਦ ਕਿਸੇ ਨੇ ਨਾ ਪੜ੍ਹਿਆ ਹੋਵੇ। ਉਹਦੇ ਬਾਅਦ ਉਹਨਾਂ ਨੇ 6 ਤਾਰੀਖ ਨੂੰ ਆ ਤਾਂ ਮੇਰੇ ਖਿਆਲ ਹਰੇਕ ਕੋਈ ਪੜ੍ਹ ਸਕਦਾ ਸੀ। ਆ ਜਿਹੜਾ ਲਾਲ ਨਿਸ਼ਾਨ ਲੱਗਿਆ ਹੈ ਵਾਰਨਿੰਗ ਦਾ ਸਰ, ਦਿਸ ਵਾਰਨਿੰਗ ਸਬ ਡਿਵੀਜ਼ਨ ਵਾਈਜ਼ ਵੈਦਰ ਵਾਰਨਿੰਗ ਫਾਰ ਦਾ ਟੂ ਡੇ ਨੈਕਸਟ ਦੋ ਦਿਨਾਂ ਦੇ ਅਗਲੀ ਦੋ ਦਿਨਾਂ ਦੀ ਇਹਨਾਂ ਨੇ ਕੀਤਾ ਹੈ 8 ਤਰੀਕ ਵਾਸਤੇ। 8 ਨੂੰ ਆ ਕਹਿ ਰਹੇ ਹੈ, ਇਹਦੇ ਵਿੱਚ ਪੰਜਾਬ ਤੁਸੀਂ ਦੇਖ ਸਕਦੇ ਹੋ ਔਰੇਂਜ ਵਾਰਨਿੰਗ ਅਲਰਟ, ਬੀ ਪ੍ਰਿਪੇਅਰਡ, ਡਿਜ਼ਾਸਟਰ ਇਜ਼ ਇਮੀਨੈਂਟ। ਘਰੇ ਆਈ ਖੜੀ ਆਪਦਾ, ਤਿਆਰੀ ਕਰ ਲਓ, ਬੰਨ ਲਾ ਲਓ, ਸਫਾਈ ਕਰ ਲਓ, ਜੋ ਇੰਤਜ਼ਾਮ ਕਰਨਾ ਕਰ ਲਓ। ਨੌ ਤਾਰੀਖ ਨੂੰ ਤਾਂ ਮੀਂਹ ਆ ਗਿਆ, ਉਸ ਸਮੇਂ ਤੱਕ ਵੀ ਸਰਕਾਰ ਨਹੀਂ ਜਾਗੀ, ਕਿਉਂਕਿ ਉਸ ਸਮੇਂ ਅਗਰ ਜਾਗੀ ਹੁੰਦੀ ਸਰਕਾਰ ਜਦੋਂ ਮੀਂਹ ਵਰਿਆ ਉਸ ਇਲਾਕੇ ਦੇ ਅੰਦਰ, ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਦੇ ਨਾਲ ਭਗਵੰਤ ਮਾਨ ਜੀ ਪੰਚਕੂਲਾ ਚ ਵੋਟਾਂ ਮੰਗ ਰਹੇ ਸੀ। ਆ ਜਿਹੜੀ ਵਾਰਨਿੰਗਸ ਆਈਆਂ 4 ਤਰੀਕ ਦੀਆਂ, 6 ਤਰੀਕ ਦੀਆਂ, 8 ਤਰੀਕ ਦੀਆਂ, ਹੋਰ ਰੁਝੇਵੇਂ ਸੀਗੇ ਉਹਨਾਂ ਦੇ, ਨਿੱਜੀ ਰੁਝੇਵੇਂ ਸੀਗੇ। ਸਰਕਾਰ ਤਾਂ ਆਪਣੀ ਐਨੀਵਰਸਰੀ ਮਨਾ ਚੁੱਕੀ ਸੀਗੀ। 7 ਤਰੀਕ ਨੂੰ ਜਦੋਂ ਔਰੇਂਜ ਵਾਰਨਿੰਗ ਆਉਂਦੀ ਹੈ, ਵੈਡਿੰਗ ਐਨੀਵਰਸਰੀ ਮਨਾਈ ਜਾ ਰਹੀ ਸੀਗੀ। ਐਵਰੀਬਡੀ ਇਜ਼ ਐਂਟਾਈਟਲਡ ਸਰ, ਮੈਂ ਕਿਸੇ ਦੇ ਨਿੱਜੀ ਜੀਵਨ ਦੇ ਉੱਤੇ ਕਿਸੇ ਕਿਸਮ ਦਾ ਨਾ ਕੋਈ ਕਮੈਂਟ ਕਰਨਾ ਚਾਹੁੰਦਾ ਨਾ ਹੀ ਕੋਈ, ਬਟ ਵੈਡਿੰਗ ਸੈਰੇਮਨੀ ਤਾਂ ਮੁੱਖ ਮੰਤਰੀ ਸਾਹਿਬ ਦੀ ਸੀਗੀ, ਸਾਰੀ ਸਰਕਾਰ ਦੀ ਤਾਂ ਸੀ। ਸਰਕਾਰ ਦੇ ਕਈ MLA ਸਾਹਿਬਾਨ ਵੀ ਚਲੋ ਉਹ ਵੀ ਆਪਣਾ ਮਨਾ ਰਹੇ ਹੋਣੇ, ਬਟ ਦੇਰ ਇਜ਼ ਅ ਗਵਰਨਮੈਂਟ, ਉਹਨਾਂ ਦੀ ਫੰਕਸ਼ਨਰੀ, ਉਹਨਾਂ ਦਾ ਪ੍ਰਾਇਮਰੀ ਰਿਸਪੋਂਸੀਬਿਲਿਟੀ ਇਜ਼ ਟੂਵਰਡ ਦਾ ਸਟੇਟ। ਆ ਜਦੋਂ ਔਰੇਂਜ ਵਾਰਨਿੰਗ ਆ ਗਈ ਉਦੋਂ ਵੀ ਨਹੀਂ ਜਾਗੇ। ਉਹਦੇ ਬਾਅਦ ਇੱਕ ਸਵਾਲ ਮੈਂ ਜਿਸ ਦਿਨ 9 ਨੂੰ ਹੜ ਆਇਆ, 10 ਨੂੰ ਸਵੇਰੇ ਖਰੜ ਇਲਾਕੇ ਚ ਜਿੱਥੇ ਮਕਾਨ ਡਿੱਗੇ ਆ, ਜਿੱਥੇ ਜਾ ਕੇ ਕਲੋਨੀਆਂ ਅੰਦਰ ਭਰਤੀਆਂ, ਉੱਥੇ ਜਦੋਂ ਮੈਂ ਜਾ ਕੇ ਦੇਖਿਆ ਉਦੋਂ ਇਹਨਾਂ ਨੇ ਕਿਹਾ ਕਿ ਰਾਜਨੀਤੀ ਨਾ ਕਰੋ, ਚੁੱਪ ਹੋ ਜਾਓ, ਬਾਅਦ ਚ ਗੱਲ ਕਰਾਂਗੇ। ਮੈਂ ਬਾਅਦ ਚ ਜਵਾਬ ਕਰੂੰਗਾ ਸੁਨੀਲ ਜਾਖੜ ਕਿੱਧਰ ਤੁਰਿਆ ਫਿਰਦਾ। ਮਸਲਾ ਸੁਨੀਲ ਜਾਖੜ ਦਾ ਨਹੀਂ ਹੈ ਸਰ, ਮਸਲਾ ਅਪੋਜੀਸ਼ਨ ਦਾ ਨਹੀਂ ਹੈ। ਸਭ ਤੋਂ ਪਹਿਲਾਂ ਮੈਂ ਕਿਹਾ ਸੀਗਾ ਵੀ ਆਹ ਰਾਜਨੀਤੀ ਦਾ ਸਮਾਂ ਨਹੀਂ, ਆਓ ਸਾਰੇ ਰਲ ਮਿਲ ਕੇ ਆ ਸਰਕਾਰ ਦੇ ਨਾਲ ਖੜੀਏ, ਕਿਉਂਕਿ ਉੱਥੇ ਵੀ ਉਸ ਕਲੋਨੀ ਦੇ ਅੰਦਰ ਜਾ ਕੇ ਲੋਕਾਂ ਨੇ ਕਿਹਾ ਜੀ ਸਰਕਾਰ ਸਾਡੀ ਮਦਦ ਤਾਂ ਕੀ ਕਰਨੀ ਸੀ, ਐਡਮਿਨਿਸਟ੍ਰੇਸ਼ਨ ਸਾਨੂੰ ਆ ਕੇ ਧਮਕਾ ਕੇ ਗਈ, ਤੁਸੀਂ ਨਜਾਇਜ਼ ਮਕਾਨ ਬਣਾ ਰੱਖੇ ਤੇ ਸਾਨੂੰ ਕਹਿੰਦੇ ਮਕਾਨ ਖਾਲੀ ਕਰੋ ਤੁਹਾਡੇ ਵਾਲੇ ਵੀ ਡਿੱਗਣਗੇ। ਤੇ ਉਹਨਾਂ ਨੇ ਕਿਹਾ ਸਾਡੇ ਸਮਾਨ ਕੌਣ ਲੈ ਕੇ ਜਾਊਗਾ, ਕਿੱਥੇ ਜਾਵਾਂਗੇ, ਕੋਈ ਆਲਟਰਨੇਟ ਸਾਨੂੰ ਡਿਸਪਲੇਸ ਕਰੋਗੇ, ਕਿਤੇ ਰਹਿਣ ਦਾ ਤਾਂ ਇੰਤਜ਼ਾਮ ਕਰਕੇ ਦੇਊਗਾ, ਉਹ ਤੁਸੀਂ ਜਾਣੋ, ਤੁਹਾਡਾ ਕੰਮ ਜਾਣੋ, ਮਕਾਨ ਖਾਲੀ ਕਰੋ। ਉਹਨਾਂ ਨੇ ਕਿਹਾ ਸਾਡੇ ਸਮਾਨ ਵਾਲੋਂ ਕੌਣ ਸਾਨੂੰਗਾ, ਡਕੈਤੀਆਂ ਦਾ ਲੁਧਿਆਣੇ ਦੇ ਅੰਦਰ ਦਿਨ ਦਿਹਾੜੇ ਕਰੋੜਾਂ ਰੁਪਏ ਲੁੱਟੇ ਜਾ ਰਹੇ, ਸਾਡਾ ਤਾਂ ਗਰੀਬਾਂ ਦਾ ਸਮਾਨ ਉਹ ਚੱਕ ਕੇ ਲੈ ਜੂਗਾ। ਸੋ ਦੇ ਬਸ ਕੋਈ ਸਰਕਾਰ ਦਾ ਰਿਸਪੋਂਸ ਨਹੀਂ ਸੀਗਾ, ਸ਼ਾਇਦ ਸਰਕਾਰ ਵਾਸਤੇ ਇਹਨੇ ਹੈਂਗਓਵਰ, ਪਾਰਟੀ ਦਾ ਹੈਂਗਓਵਰ ਹੁੰਦਾ ਨਾ, ਪਹਿਲੇ ਦਿਨ ਪਾਰਟੀ ਕੀਤੀ, ਅਗਲੇ ਦਿਨ ਸਵੇਰੇ ਉੱਠਣ ਲੱਗੇ ਟਾਈਮ ਟੂਮ ਲੱਗ ਜਾਂਦਾ, ਸਰੀਰ ਕਾਇਮ ਕਰਨ ਲੱਗੇ ਟਾਈਮ ਲੱਗ ਜਾਂਦਾ। ਸੁਨੀਲ ਚੁੱਪ ਹੋ ਜੂਗਾ, ਸਾਹਿਬ ਤਜਰਬਾ ਹੈ ਨੀ, ਇਸ ਕਰਕੇ ਹੋ ਗਿਆ ਤਜਰਬੇ ਦੀ ਗੱਲ ਨੀ ਸਾਹਿਬ। ਦੇਰ ਆਰ ਸਰਟਨ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ, ਹਰੇਕ ਡਿਪਾਰਟਮੈਂਟ ਦੇ ਹਰੇਕ ਆਪਦਾ ਨੂੰ ਡੀਲ ਕਰਨ ਵਾਸਤੇ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੈਸ ਹੈ। ਹੜ ਆਉਂਦਾ ਹੈ, ਮੌਸਮ ਜਦੋਂ ਆ ਜਾਂਦਾ ਹੈ, ਰਿਵਿਊ ਮੀਟਿੰਗਸ ਹੁੰਦੀਆਂ ਸਰ, ਫਲੱਡ ਪ੍ਰੈਪਰੇਸ਼ਨ ਵਾਸਤੇ ਆ ਜਿਹੜਾ ਨੈਸ਼ਨਲ ਗਵਰਨਮੈਂਟ ਦਿੰਦੀ ਹੈ, ਡਿਜ਼ਾਸਟਰ ਮੈਨੇਜਮੈਂਟ ਫੰਡ ਦਿੰਦੀ ਹੈ, ਸਫਾਈ ਵਾਸਤੇ, ਕਲਵਰਟਸ ਠੀਕ ਕਰਨ ਵਾਸਤੇ, ਬੰਧ ਬਣਾਉਣ ਵਾਸਤੇ, ਦੂਸਰੀ ਬੰਧ ਜਾਂ ਜਿੱਥੇ ਕਿਤੇ ਸਿਲਟ ਡੀ ਸਿਲਟਿੰਗ ਵਾਲਾ ਮਸਲਾ ਹੈ, ਸ਼ਹਿਰਾਂ ਦੇ ਅੰਦਰ ਵੀ ਨਾਲਿਆਂ ਦੀ ਡੀ ਸਿਲਟਿੰਗ ਹੁੰਦੀ ਹੈ, ਸਫਾਈ ਹੁੰਦੀ ਹੈ, ਸਾਰਾ ਕੁਝ ਕਰਦੇ ਹਾਂ। ਪਰ ਸਰਕਾਰ ਨੇ ਇੱਕ ਬਹੁਤ ਵੱਡਾ ਸਵਾਲ ਅੱਜ ਵੀ ਮੇਰਾ ਭਗਵੰਤ ਮਾਨ ਜੀ ਤੋਂ ਖੜਾ, ਭਗਵੰਤ ਮਾਨ ਜੀ ਆਈ ਅੰਡਰਸਟੈਂਡ ਯੂ ਹੈਵ ਯੋਰ ਪਰਸਨਲ ਆਕੂਪੇਸ਼ਨ, ਤੁਸੀਂ ਆਪਣੀ ਜ਼ਿੰਮੇਵਾਰੀਆਂ, ਆਪਣੇ ਪਰਿਵਾਰਕ ਮਸਲਿਆਂ ਚ ਰੁਝੇਵਾਂ ਚ ਉਲਝੇ ਸੀਗੇ, ਪਰ ਰਿਵਿਊ ਮੀਟਿੰਗ ਕਿਉਂ ਨਹੀਂ ਕੀਤੀ ਗਈ ਸਰ?
पंजाब की रिव्यू मीटिंग 9 तारीक शाम जो हड़ आ गया अद्धा पंजाब जरा इस पानी की सट च आ गया उदन भी क्योंकि मुख्यमंत्री साहब बिजी सी केजरीवाल साहब के नाल ते रिव्यू मीटिंग कौन कर रहे है चीफ सैकटरी साहब कर रहे सर तो चीफ सैकटरी साहब तो जितने 4 तारीख भी कर सकते सी तुसी अपनी पार्टी मना रहे सी चीफ सैकटरी साहब तो उस समय भी कर सकते सी यू आर बोल्टिंग द स्टेबल आफ्टर द हॉर्सिज आर बोल्टेड ऑलरेडी ओनू जाके अस्तबल संभाल रहे हो घोड़े तो भज के नुकसान तो हो गया साहब जे रिव्यू मीटिंग 9 तारीख करने की बजाय 4 नू या उस तो पहला कीती होती तो हड़ आ रहा है इधर पिंडी ब्रिज के हेठा सिल्ट जमी है उन्होंने कढ़ का इंतजाम कौन करूगा उसकी सिल्ट की उस तो सफाई सुनील जाखड़ नहीं कह रहे साहब हम नहीं कहते जमाना कहता है सुनील जाखड़ नहीं कहता सिंचेवाल साहब कहते हैं की कहते हैं सफाई नहीं होने से मांडला छन्ना में तुसी के बांध टूटे सिंचेवाल साहब मैं शाहकोट आया पहला फिरोजपुर गया हरीके बराज जड़ा है उथे जो गए पिंड के पिंड डूबे पे सर पिंड के पिंड मतलब पिंड जाने वास्ते भी किश्तियां की लोड है उथे पता लग्या गए किश्तियां कह जी कल एक मंत्री साहब आए थे मैं नाम नहीं लेना चाहता मंत्री जी का बिकॉज आई हैव नॉट सीन माई सेल्फ जो दे रहे थे नाम का रिकॉर्ड से आज भी कल आए थे गड्डी से मगर लैके आए कश्ती भी नाल आई कश्ती से चढ़ के उन्होंने गेड़ा मार के सारा देख लिया ऐसी चाहते किश्ती चढ़ जाओ कहते नहीं किश्ती अगर मंत्री साहब ने अगे जाना किश्ती भी नाल लै गई सब किश्ती लै जाओ तुसी नाल पर मेरा बेसिक सवाल है पानी तुसी याद करो सारे अखबार साथियों सब तो पहला एक खबर आई सी धर्मपुर कसौली स्ट्रेच के अंदर हैवी बरसात बड़ी तगड़ी बरसात पई पहला लैंड स्लाइड तगड़ा उथे होया सी जदों सारा दा सारा ट्रैफिक ब्लॉक हो गया सी आ 3-4 तरीक दी गल है पानी तां पैण लग्या सीगा सर पानी ने तां निवाण च आना है उत्ते तां चढ़ना रहा इधर ही आना सीगा पानी उसे टाइम ही अगर है सारियां गल्लां तुहानूं पता लग जांदे वी किन्ने पानी दा उत्थे हिमाचल रैदर दैन पंजाब दी तुसी एंटीसिपेटेड रेनफॉल देखदे तुसी हिमाचल आणा देखदी कि उत्थे किन्ना पी जांदा आऊगा तां इत्थे आणा अपने विच दी होके जाणा है ਆਪਾਂ ਬਾਅਦ ਚ ਕਿਸੇ ਨੂੰ ਉੜਾਵਾ ਦਈਏ ਵੀ ਤੁਸੀਂ ਨੀ ਸਾਂਭਿਆ ਜੀ ਉਹ ਕੀ ਸਾਂਭ ਲੈਣਗੇ ਸਭ ਉਹਨਾਂ ਦੇ ਆਪਦੇ ਸਭ ਤੋਂ ਵੱਡੀ ਵਿਪਤਾ ਪੜੀ ਪਈ ਖੜੀ ਹੈ ਉਦੋਂ ਕਹਿੰਦੇ ਕੋਈ ਬੋਲੇ ਨਾ ਸਾਹਿਬ ਸਿੰਚੇਵਾਲ ਸਾਹਿਬ ਜਦੋਂ ਇੱਥੇ ਆ ਕੇ ਗਏ ਸ਼ਾਹਕੋਟ ਵਾਲਾ ਏਰੀਆ ਤੇ ਆਪਦਾ ਇੱਥੇ ਕਰਦੇ ਹੈ ਤੇ ਕਈ ਐਮ ਪੀ ਸਾਹਿਬ ਹਰੀਕੇ ਵੀ ਗਏ ਉੱਥੇ ਵਾਲੀ ਗੱਲ ਮੈਂ ਪਹਿਲਾਂ ਨਿਬੇੜਦਾ ਸੋਰੀ ਜਦੋਂ ਹਰੀਕੇ ਬਰਾਜ ਪਾਣੀ ਆਇਆ ਜ਼ਿਆਦਾ 72 ਘੰਟੇ ਲੱਗਦੇ ਹੈ ਸਾਹਿਬ ਅਪਰੋਕਸੀਮੇਟਲੀ 3 ਦਿਨ ਪਾਣੀ ਉੱਥੇ ਵਰਦਾ ਇੱਥੇ ਆ ਕੇ ਸੱਟ ਜਦੋਂ ਵੱਜਦੀ ਹੈ 72 ਘੰਟੇ ਲੱਗਦੇ ਉਸ ਪਾਣੀ ਨੂੰ ਉੱਥੋਂ ਚੱਲੇ ਪਾਣੀ ਨੂੰ ਇੱਥੇ ਆ ਕੇ ਸਾਡੇ ਜਦੋਂ ਉਹਦੇ ਬਾਅਦ ਪਾਕਿਸਤਾਨ ਜਾਂ ਸਾਡੇ ਫਾਜ਼ਿਲਕਾਲੇ ਇਲਾਕੇ ਚ ਜਦੋਂ ਜਾ ਕੇ ਮਾਰ ਹੁੰਦੀ ਹੈ 72 ਘੰਟੇ ਗਵਰਨਮੈਂਟ ਕੋਲ ਉਦੋਂ ਵੀ ਇੱਕ ਬਹੁਤ ਲੰਬਾ ਸਮਾਂ ਸੀਗਾ ਵੀ ਤਿਆਰੀ ਕਰ ਲਈਏ ਜੋ ਕੁਛ ਹੋ ਸਕਦਾ ਸਿਲਕ ਟਾਊਨ ਨਹੀਂ ਸੀ ਕੱਢੀ ਜਾਣੀ ਵੀ ਘੱਟੋ ਘੱਟ ਆਪਣੇ ਬਲ ਸੰਭਾਲ ਲਈਏ ਕਿਤੇ ਕਿਤੇ ਉਹਨਾਂ ਨੂੰ ਪੱਕਾ ਮਜ਼ਬੂਤ ਕਰ ਲਈਏ ਪਰ ਕਹਿੰਦੇ ਨਹੀਂ ਅਪੋਜੀਸ਼ਨ ਬੋਲੇ ਨਾ ਅਸੀਂ ਸਭ ਕੁਛ ਕਰ ਰਹੇ ਹਾਂ ਉਹਨਾਂ ਨੇ ਨਹੀਂ ਕੀਤਾ ਤੇ ਜਦੋਂ ਆ ਕੇ ਹਰੀਕੇ ਬਰਾਜ ਭਰ ਗਿਆ ਸਾਰਾ ਪਾਣੀ ਉੱਤੋਂ ਦੀ ਜਾਣ ਲੱਗਿਆ ਐਮ ਪੀ ਸਾਹਿਬ ਤੇ ਲੋਕਲ 2-3 ਐਮ ਐਲ ਏ ਉੱਥੇ ਦੇ ਇਕੱਠੇ ਗਏ ਤੇ ਉੱਥੇ ਦੇ ਜਿਹੜੇ ਇੰਚਾਰਜ ਉਹਨਾਂ ਨੂੰ ਕਹਿੰਦਾ ਜੀ ਫੱਟੇ ਚੱਕ ਦਿਓ ਸਭ ਜਿਸ ਕਾ ਕਾਮ ਉਸੀ ਕੋ ਸਾਜੇ ਔਰ ਕਰੇ ਤੋ ਢੇਂਗਾ ਬਾਜੇ ਸਭ ਦੇਰ ਜਾ ਪ੍ਰੋਸੈਸ ਪਾਣੀ ਛੱਡਣ ਦਾ ਵੀ ਪਹਿਲਾਂ ਚੈੱਕ ਕੀਤਾ ਹੁੰਦਾ ਪਾਣੀ ਗ੍ਰੈਜੂਅਲੀ ਰਿਲੀਜ਼ ਕੀਤਾ ਜਾਣਾ ਸੀਗਾ 2.5 ਲੱਖ ਕਿਊਸਿਕ ਪਾਣੀ ਉਹਨਾਂ ਦੇ ਦਬਾਅ ਐਮ ਪੀ ਸਾਹਿਬ ਦੇ ਦਬਾਅ ਚ ਐਮ ਐਲ ਏ ਦੇ ਦਬਾਅ ਚ ਸਾਰੇ ਫੱਟੇ ਚੱਕਤੇ ਉਹਨਾਂ ਨੇ ਫੱਟੇ ਹਰੀਕੇ ਬਰਾਜ ਦੇ ਨਹੀਂ ਚੱਕੇ ਸਾਹਿਬ ਫੱਟੇ ਪਿੰਡ ਵਾਲੇ ਚੁਕਾ ਤੇ ਚੁੱਲੀਆਂ ਚੁਕਾ ਤੀਆਂ ਨਾ ਚੁੱਲੀ ਚੁਕਾ ਕੇ ਦਿੱਤੀਆਂ ਨਾ ਚੁੱਲੀ ਚੱਕਣ ਦਾ ਟਾਈਮ ਮਿਲਿਆ ਨਾ ਡੰਗਰ ਪਸ਼ੂ ਪਾਸੇ ਕਰਨ ਦਾ ਟਾਈਮ ਮਿਲਿਆ ਰੋਡ ਤੇ ਸਾਰੇ ਸਾਰਾ ਪਾਣੀ ਛੱਡਤਾ ਇਕਦਮ ਉਹ ਦੀਵਾਰ ਦੀ ਦੀਵਾਰ ਤੁਰੀ ਆਈ ਪਾਣੀ ਸਾਰੇ ਨੂੰ ਸਾਰੇ ਪਿੰਡ ਉਹਨਾਂ ਨੇ ਰੋਡ ਤੇ ਉੱਤੇ ਤੇ ਇਸ ਦਿਸ ਗਵਰਨੈਂਸ ਐਂਡ ਸੈਕਿੰਡਲੀ ਸਾਹਿਬ ਅਗੇਨ ਆ ਤੁਹਾਡੀਆਂ ਖਬਰਾਂ ਸਾਹਿਬ ਸਮਝਾਓ ਲੋਕ ਗੌਰ ਦੇ ਨਹੀਂ ਇਹਨਾਂ ਗੱਲਾਂ ਨੂੰ
ਆ ਕਹਿੰਦੇ ਜੀ ਮਾਨ ਵਿਜ਼ਿਟਸ ਫਲੱਡ ਹਿਟ ਏਰੀਆ ਸਲੈਮਸ ਡਿਲੇ ਇਨ ਸਿਲਟ ਰਿਮੂਵਲ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਜੀ ਹੂ ਆਰ ਯੂ ਬਲੇਮਿੰਗ? ਬਲੇਮਸ ਡਿਲੇ ਇਨ ਸਿਲਟ ਰਿਮੂਵਲ। ਸ਼ੀਸ਼ਾ ਦੇਖੋ ਸਾਹਿਬ, ਜ਼ਿੰਮੇਵਾਰੀ ਤਾਂ ਤੁਹਾਡੀ ਸੀਗੀ। ਮੈਂ ਉੱਥੇ ਉਸ ਦਿਨ ਮੈਂ ਉੱਥੇ ਸਰ, ਮੈਂ ਪ੍ਰਤੱਖ ਗਵਾਹ ਜਦੋਂ ਮੈਂ ਭਗਵੰਤ ਮਾਨ ਜੀ ਆਏ, ਕਿਉਂਕਿ ਸਾਡਾ ਤਾਂ ਪ੍ਰੋਗਰਾਮ ਦੋਨੋਂ ਪਾਸੇ ਸੀ, ਦਾਰੇ ਵਾਲੇ ਪਾਸੇ ਵੀ ਸੀਗਾ, ਕਿਧਰ ਪਿੰਡੀ ਦੇ ਉਲਟੇ ਇਧਰਲੇ ਪਾਸੇ ਦਾਰੇ ਵਾਲੇ, ਤੁਸੀਂ ਮੇਰੇ ਤੋਂ ਚੰਗੀ ਤਰ੍ਹਾਂ ਜਾਣਦੇ ਹੋ, ਉਧਰਲੇ ਪਾਸੇ ਕਿਧਰ ਪਿੰਡੀ ਹੈ, 1 ਕਿਲੋਮੀਟਰ ਦਾ ਵੀ ਵਿਚਾਲੇ ਹੈ ਨੀ ਪੈਂਦਾ, ਦੋਨੋਂ ਪੁਲ ਦੇ ਇਧਰ ਉਧਰ ਦੋਨੋਂ ਪਾਸੇ ਪਿੰਡ ਹੈਗੇ। ਦਾਰੇ ਵਾਲੇ ਉੱਥੇ ਉਹਨਾਂ ਨੇ ਰੋਕ ਰੱਖਿਆ ਸੀ ਸਾਰਾ ਟ੍ਰੈਫਿਕ, ਕਹਿੰਦੇ ਤੁਸੀਂ ਲੰਘ ਜਾਓ, ਬਾਕੀ ਇਹਨਾਂ ਨੂੰ ਜਾਣ ਦਿੰਦੇ, ਇਧਰ ਤਾਂ ਮੁੱਖ ਮੰਤਰੀ ਸਾਹਿਬ ਆ ਰਹੇ। ਮੈਂ ਕਿਹਾ ਮੁੱਖ ਮੰਤਰੀ ਦਾ ਪ੍ਰੋਗਰਾਮ ਤਾਂ 2 ਵਜੇ ਸੀਗਾ, ਕਹਿੰਦਾ 4:30 ਜਦੋਂ ਮੈਂ ਕ੍ਰਾਸ ਕੀਤਾ ਉਦੋਂ ਆਇਆ ਸੀ। ਜਦੋਂ ਮੈਂ ਉੱਥੇ ਗਿਆ ਦਾਰੇ ਵਾਲੇ, ਉੱਥੇ ਇੱਕ ਪ੍ਰਵਾਸੀ ਸਾਡਾ ਮਜ਼ਦੂਰ ਭਰਾ ਬਾਹਰੋਂ ਬਿਹਾਰ ਜਾਂ ਯੂਪੀ ਤੋਂ ਕਿਤੇ ਆਇਆ ਸੀਗਾ, ਉਹ ਦਮ ਤੋੜ ਕੇ ਹਟਿਆ ਸੀ, ਸਾਰੇ ਕੱਪੜੇ ਲਿਬੜੇ ਸੀ ਉਹਨਾਂ ਸਾਰਿਆਂ ਨੇ। ਮੈਨੂੰ ਸਾਥੀਆਂ ਨੂੰ ਉੱਥੇ ਦੱਸਿਆ ਗਿਆ ਜੀ, ਬੜੀ ਮੁਸ਼ਕਿਲਾਂ ਨਾਲ ਅਸੀਂ ਫਸਟ ਏਡ ਕੀਤੀ, ਇਹਦਾ ਪਾਣੀ ਇਸ ਚੋਂ ਢਿੱਡ ਚੋਂ ਕੱਢਿਆ ਕੁੱਢਿਆ, ਤੜਪਦੇ ਨੂੰ ਅਸੀਂ ਲੈ ਕੇ ਜਾਣਾ ਚਾਹੁੰਦੇ ਸੀ, ਉੱਥੇ ਉਹਨਾਂ ਨੇ ਟ੍ਰੈਫਿਕ ਬਲੋਕ ਕਰ ਰੱਖਿਆ, ਉਹ ਸੜਕ ਤੇ ਚੜ੍ਹ ਨਹੀਂ ਦਿੰਦੇ, ਅਸੀਂ ਇਹਨੂੰ ਲੈ ਕੇ ਜਾਣਾ ਚਾਹੁੰਦੇ ਸੀ। ਉਹਨੇ ਪਰਟੀਕੁਲਰਲੀ, ਇਟ ਵਾਜ਼ ਨਾਟ ਐ ਕੋਈ ਇਮੈਜਿਨਰੀ ਕਿਸੇ ਦੇ ਇਲਜ਼ਾਮ ਲੱਗ ਰਿਹਾ ਸੀ, ਉਹਨੇ ਇਹ ਸਹੀ ਤਾਂ ਨਾਮ ਲਿਆ ਜਨਰਲ, ਕਹਿੰਦੇ ਖਬਰਦਾਰ ਵਾਪਿਸ ਆ ਜਾਓ ਸੀਐਮ ਸਾਹਿਬ ਦਾ ਹਰੇ ਕਾਫਲਾ। ਤੜਪ ਤੜਪ ਕੇ ਉਹ ਬੰਦਾ ਮਰਿਆ ਸਾ ਫੋਰ ਵਾਂਟ ਆਫ ਮੈਡੀਕਲ ਅਟੈਂਸ਼ਨ। ਕੌਣ ਜ਼ਿੰਮੇਵਾਰ ਇਸ ਗੱਲ ਦਾ, ਕੌਣ ਜ਼ਿੰਮੇਵਾਰ ਇਸ ਗੱਲ ਦਾ? ਭਗਵੰਤ ਮਾਨ ਜੀ ਦੱਸਣਗੇ? ਕਿਤੇ ਕਿਸੇ ਨੇ ਜੂਹ ਨਹੀਂ ਰਹਿ ਗਈ, ਉਹ ਆਦਮੀ ਮਰ ਗਿਆ, ਉਹਦਾ ਕੋਈ ਵਿਚਾਰੇ ਦਾ, ਉਹ 16 ਜਾਂ 18 ਬੰਦਿਆਂ ਦੀ ਟੀਮ ਕਹਿੰਦੇ ਆਈ ਸੀ ਜੀ, ਆਹ ਵਿਚਾਰਾ 2-3 ਡਿੱਗੇ ਸੀ, ਇੱਕ ਨੂੰ ਤਾਂ ਅਸੀਂ ਕੱਢ ਲਿਆ, ਬਾਕੀ ਤਾਂ ਹਿੰਮਤ ਪੂਰੇ ਗਏ ਨੇ, ਇੱਕ ਨੂੰ ਅਸੀਂ ਹਿੰਮਤ ਕਰਕੇ ਉਹਨਾਂ ਨੇ ਕੱਢਿਆ, ਨਾ ਸਾਡੇ ਕੋਲ ਕਿਸ਼ਤੀ, ਨਾ ਕੋਈ ਹੋਰ ਲੈਣਾ ਦੇਣਾ, ਨਾ ਐਂਬੂਲੈਂਸ ਖੜੀ ਸੀਗੀ ਉੱਥੇ ਮੁੱਖ ਮੰਤਰੀ ਸਾਹਿਬ ਵਾਸਤੇ। ਉਹਦੇ ਅਗਲੇ ਦਿਨ ਮੈਂ ਇਹਨਾਂ ਦੇ ਹੈਲਥ ਮਿਨਿਸਟਰ ਸਾਹਿਬ ਨੂੰ ਆਈ ਗਿਵ ਹਿਮ ਮਾਈ ਰਿਗਾਰਡਸ, ਡਾਕਟਰ ਬਲਬੀਰ ਸਿੰਘ ਹੋਰਾਂ ਨੂੰ। ਉਹਨਾਂ ਨੇ ਕਿਹਾ ਵੀ ਸਾਰੇ MLA ਤੋਂ ਆ ਜਿਹੜੀਆਂ ਵਾਪਿਸ ਲੈ ਲਓ। ਮੈਂ ਕਿਹਾ ਘੱਟੋ ਘੱਟ ਕਿਤੇ ਤਾਂ ਜੂਨ ਰਹੇਗੀ ਵੀ ਐਂਬੂਲੈਂਸ ਜਿਹੜੀ MLA ਦੇ ਨਾਲ ਦੌਰਿਆਂ ਦੇ ਤੁਰੀ ਫਿਰਦੀ ਹੈ ਸਾਰੀ ਵਾਪਿਸ ਲੈ ਲਓ, ਲੋਕਾਂ ਤਾਈਂ ਕੰਮ ਤਾਈਂ ਪਹੁੰਚਾਓ। ਅੱਜ ਵੀ ਲੱਗੀ ਹੈ ਵੀ ਕਿੰਨੇ ਇੱਥੇ ਚਾਹਕੋਟ ਵਾਲੇ ਜਲੰਧਰ ਵਾਲੇ ਮੈਡੀਕਲ ਕੈਂਪ ਚ 3100 ਬੰਦਿਆਂ ਨੇ ਆ ਕੇ ਮੈਡੀਕਲ ਇਲਾਜ ਕਰਨ ਵਾਸਤੇ ਆਏ ਹੈ, ਉਹ ਸਾਰੀਆਂ ਲੈ ਲਈਆਂ, ਉਹਨਾਂ ਦੀ ਐਂਬੂਲੈਂਸ ਜਿਹੜੀ ਸੀ ਬੰਦਾ ਉੱਥੇ ਤੜਪ ਤੜਪ ਕੇ ਮਰ ਗਿਆ। ਪਰ ਬੜੀ ਸ਼ਰਮ ਦੀ ਗੱਲ ਹੈ ਸਾਹਿਬ, ਉਦੋਂ ਆਏ ਮੁੱਖ ਮੰਤਰੀ ਸਾਹਿਬ 4:30-5 ਵਜੇ ਆਏ, ਉਹਨਾਂ ਦੌਰੇ ਦੀ ਰਿਪੋਰਟ ਪੜ੍ਹਦਾ ਸਾਹਿਬ, ਬਿਕੋਜ਼ ਮੈਂ ਪ੍ਰਤੱਖ ਤਾਂ ਉੱਥੇ ਹੈਗਾ ਨਹੀਂ ਸੀ ਨਾਲ, ਮੈਂ ਕਿਹੜਾ ਤਾਂ ਸੋਚਿਆ ਸੀ ਵੀ ਉਧਰਲੇ ਪਾਸੇ ਆ ਰਹੇ ਸੁਨੀਲ, ਅੱਜ 2-2 ਅਧਿਕਾਰੀ ਲਈਏ ਆਏ ਆ ਤਾਂ ਘੱਟੋ ਆਹਮਣੇ ਸਾਹਮਣੇ ਖੜ ਕੇ ਗੱਲ ਹੋ ਜੂਗੀ, ਸਵਾਦ ਹੀ ਆਊਗਾ ਗੱਲ ਗੱਲ ਦਾ। ਮੈਂ ਕਿਹਾ ਲੋਕ ਕਹਿਣਗੇ ਸੁਨੀਲ ਤਹਿਵੇ ਜੀ ਚੀਫ ਪਬਲਿਸਿਟੀ ਆ, ਜਸ ਵਾਂਟਡ ਟੂ ਆਸਕ, ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਸੀ ਭਗਵੰਤ ਮਾਨ ਜੀ ਨੂੰ, ਕਿਉਂਕਿ ਇੱਧਰਲੇ ਪਾਸੇ ਮੈਂ ਖੜਾ, ਉਧਰਲੇ ਪਾਸੇ ਉਹਨਾਂ ਨੇ ਆਉਣਾ ਸੀ, ਮੈਂ ਅੱਧਾ ਘੰਟਾ ਫੋਨ ਵੇਟ ਕਰਨ ਦਾ। ਮੈਂ ਲੋਕ ਪਤਾ ਨਹੀਂ ਇਹਦਾ, ਕਿਉਂਕਿ ਇਹਨਾਂ ਨੂੰ ਗੱਲਾਂ ਬਣਾਉਣੀਆਂ ਆਉਂਦੀਆਂ, ਮੈਨੂੰ ਗੱਲਾਂ ਆਉਂਦੀਆਂ, ਮੈਂ ਗੱਲਾਂ ਪੁੱਛ ਸਕਦਾ ਸਾਹਿਬ, ਪਰ ਇਸ ਕਰਕੇ ਆਊਟ ਆਫ ਰਿਸਪੈਕਟ ਫਾਰ ਹਿਸ ਪੋਜੀਸ਼ਨ ਹੀ ਇਜ਼ ਦਾ ਚੀਫ ਮਿਨਿਸਟਰ ਟੂਡੇ ਰਿਪ੍ਰੈਜ਼ੈਂਟਸ ਪੰਜਾਬ। ਸਾਡੀ ਪੂਰੀ ਉਹਨਾਂ ਨਾਲ ਵੀ ਆ, ਕਰਨ ਪਰ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਨਾਲ। ਇਹਦੇ ਵਿੱਚ ਕੀ ਕਹਿੰਦੇ ਸਾਹਿਬ, ਕਹਿੰਦੇ ਜੀ ਭਗਵੰਤ ਮਾਨ ਜੀ ਉੱਥੇ ਆਏ ਤੇ ਡਿਪਟੀ ਕਮਿਸ਼ਨਰ ਵਿਸ਼ੇਸ਼ ਸਾਰੰਗਲ ਸਾਹਿਬ ਨੂੰ ਉਹਨਾਂ ਨੇ ਕਿਹਾ, ਕਹਿੰਦਾ ਹੀ ਸ਼ੁਡ ਨਾਟ ਬੀ ਰਿਕੁਆਇਰਡ ਟੂ ਵਿਜ਼ਿਟ ਦਾ ਏਰੀਆ ਅਗੇਨ ਫਾਰ ਟੇਕਿੰਗ ਸਟਾਕ ਆਫ ਅ ਸਿਮਿਲਰ ਸਿਚੁਏਸ਼ਨ। ਇਹਦੇ ਅਗਲੀ ਲਾਈਨ ਮੈਂ ਪੜ੍ਹ ਕੇ ਸੁਣਾਉਂਦਾ, ਉਹਨਾਂ ਦੀ ਅਕੋਰਡਿੰਗ ਹੈ, ਆਈ ਡੂ ਨਾਟ ਵਾਂਟ ਟੂ ਸੀ ਦਿਸ ਟੈਰੀਬਲ ਸਾਈਟ ਅਗੇਨ, ਪੀਪਲ ਸ਼ੁਡ। ਮੈਂ ਤਾਂ ਕਈ ਵਾਰ ਕਹਿੰਦਾ ਰੋਵਾਂ ਜਾਂ ਹੱਸਾਂ, ਕਹਿੰਦਾ ਪੀਪਲ ਸ਼ੁਡ ਕਮ ਟੂ ਦਿਸ ਬ੍ਰਿਜ ਟੂ ਕਲਿਕ ਸੈਲਫੀਜ਼, ਨਾਟ ਫਾਰ ਬੀਂਗ ਵਿਟਨੈਸ ਟੂ ਸੱਚ ਅ ਸੀਨ ਆਫ ਕੈਲਾਮਿਟੀ। ਸੀ ਦਾ ਸਲਿਟ ਅੰਡਰ ਦਾ ਗਿੱਦੜ ਪਿੰਡੀ ਰੇਲਵੇ ਬ੍ਰਿਜ ਸ਼ੁਡ ਬੀ ਰਿਮੂਵਡ ਐਸ ਸੂਨ ਐਸ ਦਾ ਫਲੱਡ ਵਾਟਰ ਰਿਸੀਡਡ, ਸਿਲਟ ਸ਼ੁਡ ਹੈਵ ਬੀਨ ਰਿਮੂਵਡ ਬਿਫੋਰ ਦਾ ਫਲੱਡ ਕੇਮ। ਅੱਜ ਤਾਂ ਰੋਣਾ ਰੋਈ ਜਾਂਦੇ ਹਾਂ ਸਾਰੀ ਰਾਤ, ਕਹਿੰਦਾ ਅਸੀਂ ਪਾਠ ਕੀਤਾ ਸਵੇਰੇ ਪੁੱਛਦੇ ਹਾਂ ਕੌਣ ਸੀ, ਤੁਹਾਨੂੰ ਆਈ ਨੀ ਸਮਝ ਆ ਵੀ ਆਹ ਕੰਮ ਪਹਿਲਾਂ ਹੋਣ ਵਾਲਾ ਸੀਗਾ ਜਿਹੜਾ ਹੁਣ ਆ ਕੇ ਤੁਸੀਂ 14 ਤਰੀਕ ਨੂੰ ਕਰ ਰਹੇ ਹੋ, ਕਹਿੰਦਾ ਸਿਲਟ ਸ਼ੁਡ ਬੀ ਰਿਮੂਵਡ। ਰਾਜ ਸਭਾ ਮੈਂਬਰ ਬਲਵੀਰ ਸਿੰਘ ਸਿੰਚੇਵਾਲ ਹੈ ਆਲਰੇਡੀ ਅਪਰੇਜ਼ ਦਾ ਸੀਐਮ ਅਬਾਊਟ ਦਾ ਸਿਲਟ ਅੰਡਰ ਦਾ ਬ੍ਰਿਜ ਅਬਸਟ੍ਰੈਕਟ ਇਨ ਦਾ ਨਾਰਮਲ ਕੋਰਸ ਆਫ ਰਿਵਰ ਵਾਟਰ। ਕਹਿੰਦਾ ਜੀ ਹੀ ਸੈਡ ਦੈਟ ਵਾਟਰ ਵਾਸ ਫਲੋਇੰਗ ਓਨਲੀ ਥਰੂ 3 ਆਫ ਦਾ 21 ਗੇਟਸ। ਮੈਂ ਸਾਕਸ਼ੀ ਹਾਂ, ਮੈਂ ਉੱਥੇ ਸੀਗਾ। ਜੇ ਇੱਕ ਲੇਮੈਨ ਨੂੰ ਇਸ MP ਦਾ
सीन इट एवरीबडी सारे ने देखे है उस इट नाल तीन उतो पानी लंघ रहा इत मतलब रेलवे हिंदुस्तान का एक ऐसा गवर्नमेंट इदारा है जदों भी हड़ आंदे है कोई भी कैलामिटी आंदी है रेलवे सब तो आखिर च बंद होंगी है बिकॉज इट हैज बीन सो वेल प्लैंड चाहे 150 साल पहला बनी सी हरेक चीज उन्होंने पानी की नैचुरल जो बहाव सी चाहे जैसलमेर के अंदर भी कितने को रेलवे लाइन उत्थे भी उन्होंने नैचुरल फ्लो जिदन कितने बरसात आई पानी तो जाने जाने सो रेलवे उत्थे तक पहुंचा खड़ा सी जे पहला मीटिंग लई होती तो गल सामने आ जानी सी किधर पिंडी पिंड दे अंदर उत्थे जिहड़ा है जी कोई बोट वगैरा मंगा के ड्रेजिंग जिहड़ी हैगी आ बोट्स उत्थों बाखड़ा चो मंगा के हिसाब तक लाइए नी पानी आ जूगा सिंचेवाल साहब बता रहे हैं मुख्यमंत्री साहब नू फिर सिंचेवाल साहब नू या तो मुख्यमंत्री ला दिओ जे मुख्यमंत्री नहीं ला सकते घट्टो घट इरीगेशन या फ्लड कंट्रोल आले बना दिओ उन्होंने ही चलाना है सारा काम उन्होंने तुहानू गाइड करना है फिर महकमे ते ताला लवा दिओ साहब उस महकमे लोग कहते चलाई जाने किसी ने थोन कहता दैन यू आर स्पेक्टिक सैकेंड गल सर जिस गल का मैं रोना आता है साइकोलॉजी की टर्म है सर फ्रॉइडियन स्लिप सारे मशहूर साइकोलॉजिस्ट फ्रॉइड न सारे जानते हैं की कहते भगवंत मान जी भी कहते जी ताकि नौजवान सफाई है जी करा दो डीसी साहब सरिंगल साहब भी मुड़ के इतने आके लोग सिर्फ ही खिचाने सपने बिकॉज हर दिन सैल्फी सैल्फी आ दिमाग च फ्रॉडियन स्लिप जी गल थोड़े दिमाग च होंगी जवाब पे आ जाती है दिल की बात जबान पे आएगी आए सैल्फी खिचाण सी इस करके सैल्फी वाज पैरामाउंट ऑन हिज माइंड इसे करके मैं उदिन गया मैं क्या लाइव कैमरा एक्शन फिल्म है पंजाब न एक फिल्म सिटी बनाता सारे जाके फोटो खिचा रहे सब पजामे लिबेटन नाल पजामे चके अकड़ता ही खड़े होके पानी दे विच किसानां दा शहर वालेयां दा हड़ दा रुकाव नहीं होना साहब जिम्मेवारी निभाण नाल जो कम कलम दे नाल हो सकता है वो थोड़ी फोटोआं नाल या पजामे लिबेटन नाल नहीं हो सकता मुख्यमंत्री साहब एक्ट एज ए चीफ मिनिस्टर दिस इज माई सबमिशन माई रिक्वेस्ट एंड माई क्वेश्चन टू द मेरा सवाल है मुख्यमंत्री साहब नू तो मुख्यमंत्री साहब जवाब दो किथे सीगे थोड़ी सरकार किथे सीगी जितना सारा काम होना सी ते इन्ने क बिजी है तुसी कहोगे भी सुनील आके आपकी पढ़ास कटी जाते नहीं साहब मैं कला पढ़ास ही नहीं कटना आया पढ़ास के नाल नाल जो आप सोचते हैं आ महकमा केड़ा है जेडे महकमे देख रहे महकमा इरीगेशन का इरीगेशन के नौजवान मंत्री है मीथेर साहब सॉरी मीथेर साहब मेरा थोड़े नाल कोई खुतरी नहीं जो मैं सिंचेवाल साहब का नाम लेना चलो मैं आई विल कंटेन ए मोहली भी मुख्यमंत्री केजरीवाल साहब ने कई अगली बार हड़ा तो पहला इन्हों बना दो ताकि हड़ तो साफ सामभ लैन गए के सिंचेवाल साहब बट जोक ससाई वो महकमा उन्होंने सैकटरी साहब कौन है महकमे ने कृष्ण कुमार कृष्ण कुमार जी को पहला महकमा कड़ा सी जिस तो पहला साडे वाले कांग्रेस वाले टाइम च जदों मुख्यमंत्री बने उन्होंने हाथ लगे उदो तोड़ता उन्होंने कृष्ण कुमार जी नो 6 महीनिया च एजुकेशन मिनिस्टर साहब एजुकेशन महकमे दे नाल प्रधान जी तुसी नब्ज पकड़ ली मैं जिहड़ी गल कहण लग्या सीगा भंडारी साहब इह कहिंदे ने भी मैं उन्हां नूं दोष लाया मैं तां बधाई देण आया जिदन जश्न मनाया जा रहा जश्न की तैयारियां हो रही सी तैयारी मनाई जा रही थी उधर ही पंजाब नूं भी जश्न मनाने का मौका सी शायद उसे उस पार्टी के अंदर एक आह जोड़ देते कृष्ण कुमार जी या महकमे या साडे जिहड़े मास्टर साहबान है प्रिंसीपल है उन्होंने बधाई देते 7 तरीक नूं रिपोर्ट आई गवर्नमेंट ऑफ इंडिया की उहदे विच कहा भी पंजाब का जिहड़ा स्कूलिंग सिस्टम है एजुकेशन टू लर्निंग जिहड़ा प्रोसैस है भी जो पढ़ाने हो लोगों के बच्चों के दिमाग च भी पैंदा है उहदे विच एक नंबर अव्वल दर्जे का मुकाम पंजाब नूं मिलिया पर सरकार नूं पार्टियां चो वेल नहीं मिली टीचरां करन तो भी वेल नहीं मिली वीडियो क्रांत तो भी वेल नहीं मिली मैं बधाई देना सर जिहड़ा काम सही करोगे बधाई देंगे मान साहब ਤੁਸੀਂ ਨਹੀਂ ਛੇੜਛਾੜ ਕੀਤੀ ਮਹਿਕਮਾ ਜਦੋਂ ਚਾਲੂ ਹੋਇਆ ਕੈਪਟਨ ਸਾਹਿਬ ਨੇ ਪ੍ਰੋਸੈਸ ਚਾਲੂ ਕੀਤਾ ਸੀ ਕ੍ਰਿਸ਼ਨ ਕੁਮਾਰ ਜੀ ਨੂੰ ਲਾਇਆ ਬਹੁਤ ਰੌਲਾ ਵੀ ਪਿਆ ਕਿ ਜੀ ਬੜੇ
ਧੱਕੇ ਮੱਕਾ ਕਰੀ ਜਾਂਦੇ ਬਟ ਐਟ ਲੀਸਟ ਹੀ ਡਿਲੀਵਰਡ ਰਿਜ਼ਲਟਸ ਐਂਡ ਦਾ ਰਿਜ਼ਲਟ ਇਜ਼ ਇਨ ਦਾ ਪੁਡਿੰਗ ਸਰ ਅੱਜ ਜੇ ਆਪਾਂ ਨੂੰ ਮਿਲਿਆ ਹੈ ਲਰਨਿੰਗ ਆਊਟਕਮ ਜਿਹੜਾ ਹੈਗਾ ਕੱਲਾ ਬਰਨਾਲਾ ਨਹੀਂ ਫਿਰੋਜ਼ਪੁਰ ਅੰਮ੍ਰਿਤਸਰ ਸਾਰੇ ਇਹਨਾਂ ਦੇ ਮਾਨਸਾ ਮਲੇਰਕੋਟਲਾ ਮੋਗਾ ਸਾਰਿਆਂ ਨੂੰ ਇਹ ਜਿਹੜੇ ਸਾਡੇ ਜ਼ਿਲ੍ਹੇ ਹੈ ਸਾਰਿਆਂ ਦੇ ਵਿੱਚ ਰੈਂਕ ਵੈਰੀ ਹਾਈ ਆ ਕੋਈ ਆਪਣੇ ਪਿੱਠ ਥਾਪੀ ਦੇਣ ਵਾਲੀ ਗੱਲ ਨਹੀਂ ਆ ਜਿਹੜਾ ਸਰਵੇ ਕਰਾਇਆ ਗਿਆ ਹੈ ਸਰਵੇ ਕਰਾਇਆ ਗਿਆ ਹੈ ਨੈਸ਼ਨਲ ਸਰਵੇ ਹੋਇਆ ਸਾਰੇ ਸਕੂਲ ਦਾ ਕਿਸੇ ਨੇ ਨਾਮ ਨਹੀਂ ਲਿਆ ਫਿਰ ਕਹਿ ਦੇਣਗੇ ਵੀ ਜੀ ਸੈਂਟਰਲ ਗਵਰਨਮੈਂਟ ਪੰਜਾਬ ਦੇ ਖਿਲਾਫ ਹੈ ਪੰਜਾਬ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕੋਈ ਚੰਗਾ ਕੰਮ ਆ ਉਹਦੇ ਤੋਂ ਤੁਸੀਂ ਨਹੀਂ ਬੋਲਦੇ ਜਾਂ ਕੇਜਰੀਵਾਲ ਸਾਹਿਬ ਨੇ ਕਹਿ ਰੱਖਿਆ ਕੇਜਰੀਵਾਲ ਸਾਹਿਬ ਨੇ ਕਹਿ ਰੱਖਿਆ ਦਿੱਲੀ ਦੇ ਅੰਦਰ ਕੋਈ ਜਾ ਕੇ MOU ਸਾਈਨ ਕਰਕੇ ਵੀ ਐਜੂਕੇਸ਼ਨ ਸਿਸਟਮ ਇੱਥੋਂ ਤੁਸੀਂ ਉਲਟੇ ਪਾਸ ਬਰੇਲੀ ਕੋਲੇ ਗੱਲ ਕਰੀ ਜਾਂਦੇ ਹੋ ਨਾ ਉਹ ਸਾਨੂੰ ਸਿਖਾਉਣਗੇ ਸਰ ਉਹਨਾਂ ਨੂੰ ਵਧਾਈ ਦੇਣ ਚ ਲੱਗੇ ਰਹਿੰਦੇ ਇੱਥੇ ਵਾਲਾ ਕੰਮ ਸਮਝਦੇ ਨਹੀਂ ਜਿਹੜਾ ਕੰਮ ਕਰਨ ਵਾਲਾ ਸੀਗਾ ਹੱਟ ਖਤਮ ਹੋ ਗਏ ਸਾਹਿਬ ਤੁਸੀਂ ਮੈਨੂੰ ਦੱਸੋ ਹੱਟ ਖਤਮ ਹੋ ਗਏ ਪੰਜਾਬ ਦੇ ਅੰਦਰ ਘੱਗਰ ਦੇ ਵਿੱਚ ਅੱਜ ਵੀ ਤੂਫਾਨ ਮਚਾ ਖੜਾ ਹੁਣੇ ਮੇਰੇ ਕੋਲ ਤੋਂ ਪਟਿਆਲੇ ਤੋਂ ਫੋਨ ਆਇਆ ਕਿ ਸਾਡੀ ਮੀਟਿੰਗ ਕੈਂਸਲ ਕਰੋ ਉਹਨਾਂ ਦਾ ਫੋਨ ਆਇਆ ਮੈਂ ਕੱਲ ਹੁਸ਼ਿਆਰਪੁਰ ਵਾਲੇ ਵੀ ਮੈਂ ਬੇਨਤੀ ਕਰੂੰਗਾ ਬੈਠੇ ਸਾਡੇ ਸੈਕਟਰੀ ਸਾਹਿਬ ਤੁਸੀਂ ਅੱਗੇ ਪਿੱਛੇ ਕਰੀਏ ਸਾਹਿਬ ਉੱਥੇ ਹੜ ਆਇਆ ਆਪਾਂ ਜਾ ਕੇ ਮੀਟਿੰਗ ਕਰਾਂਗੇ ਉਹਨੂੰ ਕਿਸੇ ਤਰ੍ਹਾਂ ਅਕੋਮੋਡੇਟ ਕਰੀਏ ਲੋਕਾਂ ਦੇ ਜਾ ਕੇ ਮੈਂ ਕੱਲ ਵੀ ਲੁਧਿਆਣੇ ਵੀ ਸਾਡੇ ਸਾਰੇ ਸਾਥੀਆਂ ਨੂੰ ਬੇਨਤੀ ਕਰਕੇ ਆਇਆ ਵੀ ਆਓ ਮੀਟਿੰਗ ਆਪਾਂ ਕਰਦੇ ਰਹਾਂਗੇ ਸਾਰੇ ਕੰਮ ਚੱਲਦੇ ਲੋਕਾਂ ਦੀ ਇਹ ਵੱਟ ਜੋ ਕੁਛ ਵੀ ਮਦਦ ਕਰ ਸਕਦੇ ਹਾਂ ਹੜਦੇ ਸਮੇਂ ਜਾ ਕੇ ਆਪਾਂ ਡਿਸਟ੍ਰਿਕਟ ਵੰਡ ਲਈਏ ਜਾਂ ਸ਼ਹਿਰ ਵੰਡ ਲਈਏ ਵੀ ਜਿੱਥੋਂ ਟੀਮਾਂ ਬਣਾ ਕੇ ਜਾ ਕੇ ਨਿਕਲ ਦੂਜੇ ਵੀ ਕਰ ਰਹੇ ਆਪਾਂ ਵੀ ਜਾ ਕੇ ਮਦਦ ਕਰੀਏ ਵੀ ਅੱਛਾ ਪਰ ਲੋਕ ਕਰ ਰਹੇ ਹੈ ਸਰਕਾਰ ਨਹੀਂ ਕਰ ਰਹੀ ਸਰਕਾਰ ਫੋਟੋ ਖਿਚਾ ਰਹੀ ਹੈ ਮੁੱਖ ਮੰਤਰੀ ਸਾਹਿਬ ਕੀ ਕਰ ਰਹੇ ਹੈ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਤੁਹਾਡੇ ਰਾਹੀਂ ਸੋਰੀ ਅੱਜ ਭਗਵੰਤ ਮਾਨ ਜੀ ਦਾ ਕੀ ਪ੍ਰੋਗਰਾਮ ਹੈ ਘੱਗਰ ਚੱਲੇ ਹੈ ਸ਼ਾਹਕੋਟ ਆਉਣ ਲੱਗੇ ਹੈ ਪਟਿਆਲੇ ਚੱਲੇ ਹੈ ਫਾਜ਼ਿਲਕਾ ਦੇ ਪਿੰਡ ਡੁੱਬੇ ਉੱਥੇ ਚੱਲੇ ਨਹੀਂ ਸਰ ਜੈੱਟ ਆਇਆ ਖੜਾ ਹੈ ਚੰਡੀਗੜ੍ਹ ਬੈਂਗਲੋਰ ਚੱਲੇ ਹੈ ਇਸ ਦੈਟ ਇੰਪੋਰਟੈਂਟ ਸਰ ਉੱਥੇ ਪੁੱਛਣਾ ਕਿਸੇ ਨੇ ਨਹੀਂ ਇੱਕ ਦਰਸ਼ਨੀ ਪ੍ਰਵਾਨ ਹੈ ਉਹਨਾਂ ਨਾਲ ਲੈ ਕੇ ਜਾਣਗੇ ਕੇਜਰੀਵਾਲ ਸਾਹਿਬ ਬਰਾਬਰ ਬਿਠਾ ਲੈਣਗੇ ਜਿਵੇਂ ਆ ਕੇਜਰੀਵਾਲ ਸਾਨੂੰ ਉੱਥੇ ਉਹਨਾਂ ਨੇ ਕੇਜਰੀਵਾਲ ਸਾਹਿਬ ਨੇ ਕਹਿ ਦੇਣਾ ਖਾਨ ਸਾਹਿਬ ਬਸ ਚੋਪੋ ਜੈੱਟ ਲੈ ਕੇ ਜਾਣਾ ਜੀ ਉਹ ਲੈ ਨਹੀਂ ਸਕਦੇ ਇਹਨਾਂ ਦਾ ਜੈੱਟ ਹੈ ਇਹਨਾਂ ਦਾ ਸਿਰਫ ਜੈੱਟ ਹੈ ਨਾਲ ਕਿਸੇ ਮੰਤਰੀ ਸਾਹਿਬ ਨੂੰ ਤੋੜ ਦੇਣ ਉਹਨਾਂ ਨੂੰ ਤੋੜ ਦੇਣ ਵੀ ਹੈ ਚੱਲੇ ਜੀ ਮੀਟਿੰਗ ਚ ਹਿੱਸਾ ਲੈਣ ਚੱਲੇ ਹੈ ਕੋਈ ਅਫੀਸ਼ੀਅਲ ਵਰਕ ਹੈ ਸਭ ਅੱਜ ਵੀ ਨਹੀਂ ਜਾ ਕੇ ਅਸੀਂ ਜਾ ਕੇ ਕੀ ਕਰ ਦਿਆਂਗੇ ਉੱਥੇ ਕੋਈ ਨਾ ਕੋਈ ਰਾਸ਼ਨ ਵੰਡਿਆ ਹੋਵੇ ਪਾਣੀ ਵੰਡਿਆ ਹੋਵੇ ਕੰਮ ਤਾਂ ਸਰਕਾਰ ਨੇ ਕਰਨਾ ਸਭ ਪਰ ਸਰਕਾਰ ਬੈਂਗਲੋਰ ਛੁੱਟੀ ਮਨਾ ਰਹੀ ਹੈ ਕੱਲ ਅੱਜ ਨਹੀਂ ਆਣਾ ਕੱਲ ਨਹੀਂ ਆਣਾ ਜਾਂ ਕੀ ਕਰਨਗੇ ਹੁਣ ਮੈਂ ਕਹਿਤਾ ਲੈ ਅੱਜ ਲਿਖਾ ਲਓ ਗਾਰੰਟੀ ਆ ਇੱਕ ਖਰਚਾ ਹੋਰ ਪੈ ਗਿਆ ਮੇਰੇ ਇੱਕ ਕਹਿਣ ਦਾ ਰਾਤ ਨੂੰ ਮੁੜ ਕੇ ਆਣਗੇ ਸਵੇਰੇ ਫੋਟੋ ਕਰਾ ਕੇ ਦੁਪਹਿਰ ਨੂੰ ਫੇਰ ਜਾ ਵੜਨਗੇ ਕਿਉਂਕਿ ਘੰਟਾ ਹੀ ਲੱਗਣਾ ਤਾਂ ਡੇਢ ਘੰਟਾ ਫਲਾਈਟ ਮੇਰੇ ਖਿਆਲ ਚੱਕ ਨਹੀਂ ਜਾਣਾ ਹੋਰ ਮੈਨੂੰ ਪੰਜਾਬ ਦੇ ਲੋਕ ਕਹਿਣਗੇ ਸੁਨੀਲ ਮਾਕੜ ਤਾਂ ਨਾ ਬੋਲਦਾ ਉਹਨਾਂ ਨੇ ਰਾਤ ਨੂੰ ਉੱਥੇ ਰਹਿ ਜਾਣਾ ਸੀ ਤਾਚੇ ਤੇ ਮੁੜ ਕੇ ਨਹੀਂ ਸੀ ਆ ਕੇ ਸਾਹ ਆ ਜੱਟ ਫੇਰ ਆਊਗਾ ਸ਼ਹਿਰ ਰਾਤ ਨੂੰ ਚੰਡੀਗੜ੍ਹ ਆਊਗਾ ਸਵੇਰੇ ਨੇੜੇ ਤੇੜੇ ਗੁਪਟਿਆ ਵਾਲੇ ਫੋਟੋ ਖਿਚਾ ਕੇ ਉੱਥੋਂ ਫੇਰ ਸ਼ੂਟ ਮਾਰਨਗੇ ਫੈਸਲਾ ਕੇਜਰੀਵਾਲ ਸਾਹਿਬ ਨੇ ਕਰਨਾ ਹੈ ਤੇ ਫੈਸਲਾ ਕਾਹਦਾ ਹੋਣਾ ਸਾਹਿਬ ਹੁਣ ਕੀ ਫੈਸਲਾ ਕੀ ਆ ਕਰਾਓਗੇ ਮੈਨੂੰ ਆ ਦੱਸੋ ਕਾਂਗਰਸ ਵਾਲਿਆਂ ਤੋਂ ਕੀ ਆ ਕਰਾਓਗੇ ਗੋਡੇ ਤਾਂ ਟੇਕਦੇ ਸੀ ਪਹਿਲਾਂ ਹੀ ਟੇਕਦੇ ਸੀ ਕਈ ਸਾਥੀਆਂ ਤੇ ਪਹਿਲੇ ਤਾਂ ਗੋਡੇ ਤਾਂ ਟੇਕੇ ਪਏ ਸੀਗੇ ਕਿਉਂਕਿ ਜੋ ਚੱਲ ਰਿਹਾ ਸੀ ਸਾਰਿਆਂ ਨੂੰ ਪਤਾ ਸੀ ਸਾਹਿਬ ਸਾਰਿਆਂ ਨੂੰ ਕਹਿੰਦਾ ਜਾਨ ਬਚਾ ਲਓ ਜਾਨ ਹੈ ਤਾਂ ਜਹਾਨ ਹੈ ਰਾਜਨੀਤੀ ਚੱਲਦੀ ਰਹੂਗੀ ਵੋਟਾਂ ਤਾਂ ਬਹੁਤ ਲੰਬੀਆਂ ਪਈਆਂ ਆਪਾਂ ਦਾ MLA ਬਣਨਾ ਹੈ ਇਹਨਾਂ ਨੇ MPUP ਦਾ ਤੇਰਾ ਹੀ ਲੜਨੇ ਆਪਾਂ ਦਾ MLA ਬਣਨਾ ਤੇ ਜਦੋਂ ਕੋਈ ਜੇਲ੍ਹ ਚੋਂ ਬਾਹਰ ਨਿਕਲਾਂਗੇ ਤਾਂ ਹੀ MLA ਬਣਾਂਗੇ ਕਰ ਲਓ ਆ ਇੱਕ ਸੰਦੇਸ਼ ਸੀ ਉਹ ਆ ਗਿਆ ਗੋਡੇ ਇਹਨਾਂ ਨੇ ਟੇਕ ਤੇ ਉਹ ਮਸਲਾ ਹੱਲ ਹੋ ਗਿਆ ਹੁਣ ਕਾਹਦੀ ਮੀਟਿੰਗ ਕਰ ਲੈਣ ਜੋ ਕੇਜਰੀਵਾਲ ਸਾਹਿਬ ਨੇ ਜੋ ਕਰਨੀ ਹੈ ਸੋ ਮੇਰੀ ਬੇਨਤੀ ਹੈ ਅੱਜ ਵੀ ਵਿਦਾਊਟ ਗੈਟਿੰਗ ਇਨਟੂ ਦਿਸ ਕਾਈਂਡ ਆਫ ਸਲੈਂਗ ਭਗਵੰਤ ਮਾਨ ਜੀ ਨੂੰ ਮੇਰੀ ਫੇਰ ਬੇਨਤੀ ਹੈ ਜ਼ਿੰਮੇਵਾਰੀ ਸਾਹਮੋ ਸਾਹਿਬ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਪੰਜਾਬ ਦੇ ਲੋਕਾਂ ਨੇ ਦਿੱਤੀ ਹੈ ਇੰਨਾ ਮੈਜੋਰਟੀ ਬਹੁਤ ਘੱਟ ਕਿਸੇ ਨੂੰ ਵਾਹਿਗੁਰੂ ਦੀ ਤੁਹਾਡੇ ਤੇ ਬਹੁਤ ਬੜੀ ਕੋਈ ਕਿਰਪਾ ਹੋਈ ਹੈ ਉਹਦਾ ਕਰਕੇ ਪੰਜਾਬ ਦੇ ਲੋਕਾਂ ਦਾ ਕੋਈ ਸਮਾਰੋਹ ਇਹਦੇ ਤੇ ਕੰਮ ਕਰੋ ਜਿਹੜਾ ਕੰਮ ਹੋਇਆ ਹੈ ਉਹਦਾ ਤੁਸੀਂ ਕਰੋ ਸਲਾਹ ਲਓ ਅਸੀਂ ਉਸ ਗੱਲ ਦੀ ਵਧਾਈ ਦਿੰਦੇ ਹਾਂ ਸਾਡੇ ਸਾਰੇ ਟੀਚਰ ਸਾਹਿਬਾਨ ਨੂੰ ਸਾਡੇ ਜਿਨ੍ਹਾਂ ਨੇ ਸਾਰੀ ਸੰਰਚਨਾ ਕਰਕੇ ਇਹ ਕੰਮ ਚਲਾਇਆ ਉਹਦੇ ਵਾਸਤੇ ਮੈਂ ਉਹਨਾਂ ਨੂੰ ਵਧਾਈ ਦੇਣਾ ਥੈਂਕ ਯੂ ਸੋ ਮਚ ਜਿਹੜੀ ਪਾਰਟੀ ਅੱਜ ਤੋਂ 2 ਸਾਲ ਪਹਿਲਾਂ ਤੁਹਾਡੇ ਵਾਸਤੇ ਕਾਂਗਰਸ ਪਾਰਟੀ ਨੇ ਸਰ ਕਾਂਗਰਸ ਪੰਜਾਬ ਨੇ ਸਰ ਕਾਂਗਰਸ ਪੰਜਾਬ ਨੇ ਗੋਡੇ ਟੇਕ ਕੇ ਸੀਗੇ ਚਾਹੇ ਇੱਥੇ ਇੱਕ ਦੋ ਸਾਥੀ
ਉਹ ਵੀ ਸਾਡੇ ਸਾਥੀ ਹੈ ਕਈ ਕੱਲ ਉਹਨਾਂ ਤੇ ਕਹਿ ਦੇਣਗੇ ਵੀ ਉਹ ਤਾਂ ਬੀਜੇਪੀ ਨੇ ਉੱਥੇ ਛੱਡ ਰੱਖੇ ਹੈ ਪਰ ਉਹਨਾਂ ਦਾ ਆਇਆ ਸੀ ਉਹ ਰੌਲਾ ਪਾਈ ਜਾਂਦੇ ਸੀ ਬਾਕੀ ਜਿਹੜੇ ਹੈਗੇ ਉਹਨਾਂ ਨੂੰ ਤਾਂ ਜਾ ਕੇ ਕਹਿਤਾ ਸੀ ਵੀ ਜਾਨ ਬਚਾਓ ਜੀ ਸਾਡੀ ਕਰ ਲਓ ਸਮਝੌਤਾ ਜਿਹੜਾ ਕਰਨਾ ਕਰ ਕਰਾ ਕਿਹਾ ਵੀ ਸਾਡੇ ਇਹਨਾਂ ਨੇ ਫੜ ਕੇ ਸਾਰੇ ਅੰਦਰ ਕਰ ਦੇਣੇ ਉਹ ਦੇਖੋ ਕਹਿੰਦਾ ਸਹੀਓ ਦੇਖੋ ਇੱਕ मैं तुझे खुदा समझता अगर तू ना वादा खार होता जे वादे पक्के हो गाली वास्ते क्या तो हिसाब ना पर वादे पूरे निभाते नहीं पंजाब के लोगों नाल किन्ने वादे किते सी ओ नहीं पूरे किते केजरीवाल साहब ने कहा तो होना है राव जी मैं जिन्ने फड़ ले बाकी केस नहीं खोलता ना को होर जेड़े बड़े सीरियस दूजे स्टेट नु रिलेटेड हो मैं केस नहीं खोलने समझौता करो समझौता कर लिया ਉਹਨਾਂ ਦੀ ਗੱਲ ਨਿਬੜ ਗਈ ਪਾਰਲੀਮੈਂਟ ਚ ਜਾਊਗਾ ਉਹਨਾਂ ਨੇ ਕਹਿਤਾ ਵੀ ਕਾਂਗਰਸ ਸਾਡੇ ਨਾਲ ਖੜੀ ਹੈ ਪਰ ਉਹ ਕੇਜਰੀਵਾਲ ਸਾਹਿਬ ਫੈਸਲਾ ਕਰਨਗੇ ਵੀ ਕਾਂਗਰਸੀਆਂ ਦੀ ਜਾਨ ਛੁੱਟਦੀ ਹੈ ਕਿ ਨਹੀਂ ਛੁੱਟਦੀ ਉਹ ਤਾਂ ਟਾਈਮ ਦੱਸੂਗਾ ਕਿਉਂਕਿ ਇਹ ਵਾਅਦੇ ਤੋਂ ਫੇਰ ਮੁੱਕਰ ਜਾਣਗੇ ਇਹਨਾਂ ਨੇ ਛੱਡਣੇ ਕਿਉਂਕਿ ਅਗਰ ਛੱਡ ਦਿੰਦੇ ਹੈ ਕੇਸ ਨਹੀਂ ਖੁੱਲਦੇ ਜਿਹੜੇ ਬੰਦ ਪਏ ਹੈ ਸਭ ਫਿਰ ਲੋਕਾਂ ਨੇ ਭਗਵੰਤ ਮਾਨ ਜੀ ਨੂੰ ਵੀ ਨਹੀਂ ਬਖਸ਼ਣਾ ਸਾਹਿਬ ਜਿਹਨੇ ਕਹਿੰਦੇ ਸੀ ਨੇ ਮੈਂ ਇਸ ਦੇ ਤਾਂ ਫਾਇਲ ਹੀ ਅਸੀਂ ਜੈਪੁਰ ਤੋਂ ਵੀ ਮੰਗਵਾ ਲਈ ਫਲਾਣੇ ਮੰਗਵਾ ਲਈ ਬਖਸ਼ਿਆ ਕੋਈ ਵੀ ਨਹੀਂ ਅਗਰ ਛੱਡਤਾ ਜਵਾਬ ਕੇਜਰੀਵਾਲ ਸਾਹਿਬ ਨੂੰ ਦੇਣਾ ਪਊਗਾ ਇਹਨਾਂ ਨੇ ਤਾਂ ਆਪਣਾ ਜਵਾਬ ਦੇ ਦਿੱਤਾ ਵੀ ਤੁਸੀਂ ਇਹਨਾਂ ਨਾਲ ਕਰ ਲਓ ਵੀ ਇਹਨਾਂ ਨਾਲ ਸਰ